फाइनेंशियल मैं प्रदेख रहे सारे दर्शकों नू नलेप गल वालों प्यार भरी सत श्री अकाल ते तुहाडा प्रोग्राम दे विच बहुत बहुत स्वागत है। हमेशा की तरह मेरे नाल तुसीं देख रहे हो कि बलजीत ढींसा जी अज दे इस प्रोग्राम दे विच शामिल ने। पहला करदे आपां उहनां दा स्वागत ते फिर करदे आं उहनां नाल गलबात। बलजीत जी तुहाडा प्रोग्राम दे विच बहुत बहुत स्वागत है जी। थैंक यू जी, मेरे वालों भी सारे श्रोतियां नू सत श्री अकाल, गुड आफ्टरनून, थैंक यू। बलजीत जी, अज आप गलबात करनी है कि जिहड़ा सुपर वीजा इंश्योरेंस है, जदों पेरेंट्स नूं जां ग्रैंड पेरेंट्स नूं जदों वीजा मिलदा सुपर वीजा तां उदों जिहड़ा आपां इंश्योरेंस करवाउणी पैंदी आ, हां जी, उहदे बारे थोड़ा जिहा सानूं दस्सोगे कि उह किस तरह वर्क करदी आ, किस तरह जरूरी आ ते की जिहड़ी इह इंश्योरेंस आ कि आपां बैक कंट्री दे जिथे आपां आ रहे हां उस कंट्री तों बाय कर सकदे हां जां आपां नूं सिर्फ कैनेडियन कंपनी कोलों ही बाय करनी पैंदी आ, थोड़ा जिहा इहदे बारे सानूं साडे जिहड़े दर्शक हैगे आ उहनां नूं दस्सिओ थोड़ा जिहा कि किस तरह वर्क करदा है। हां जी, पहला तां मैं थोड़ा जिहा एक्सप्लेन करना चाहूंगी वी सुपर वीजा इंश्योरेंस है की आ। तो ये जी भाजी इंश्योरेंस आ, गवर्नमेंट ने एक्चुअली इनिशिएटिव किया 2011 के प्रॉपर नेम जरा एक्चुअली एमरजेंसी मेडिकल इंश्योरेंस। सो जो भी जोड़े विजिटर अपने कैनेडा के आ रहे हैं, चाहे वह सुपर वीजा इंश्योरेंस के थले आ रहे हैं मेडिकल प्लान के, जो विजिट कर आ रहे हैं, राइट। सो वो पीपल जिदा उन्होंने 2011 शुरू की गवर्नमेंट ने, तो ये इस सुपर वीजे प्लैन थले आप जिदा मैनशन किया दादा दादी नाना नानी जो आप पेरेंट्स न बुला सकते हैं, राइट। सो ये हम दूजा क्वेश्चन आता भी हाँ आप जी इंश्योरेंस आ कि ये लाजमी आ भी आप इतने कैनेडियन कंपनी तो लैनी पैंती है कि आप इंडिया तो या पाकिस्तान तो या कोई भी अपनी होम कंट्री जी भी हैगी उतों बाई कर सकते हैं कि नहीं कर सकते है। द आंसर इज़ नो, बिकॉज जी कैनेडियन गवर्नमेंट आ उन्होंने एक्चुअली कुछ शर्त रखी ये बारे, तो वह कह रहे हैं भी अपन जी इंश्योरेंस आ वो इतों कैनेडियन कंपनी तो ही लैनी पैनी है, राइट। तो एक उन्होंने ये शर्त रखी है, दूसरी शर्त ये हैगी जी जी मिनिमम कवरेज अपन लैनी पैनी है वो 1,00,000 की कवरेज जरूर होनी चाहिए है, राइट। सो जिस तरह तुम कि 1,00,000 की कवरेज ये जरूरी हैगी। हाँ जी, सो मैक्सिमम आप कितनी, एक तो उन्होंने मिनिमम रिक्वायरमेंट है, हाँ जी, मैक्सिमम आप कितनी ले सकते हैं तो आप लेनी कितनी चाहिए है जेकर अपना कोई भी लव्ड वन जिहड़ा, क्योंकि सुपर वीजे दी जे आप देखा जाए तो मोस्टली जिहड़े सीनियर आ उही आ सकदे आ, मतलब उहदे च यंग ब्लड तो है नहीं गा, हाँ जी। सो उत्थे चांस जिहड़े आ बीमारी दे जां डिगण दे जां कोई कोई भी एमरजेंसी आउण दे ज्यादा चांसिस हैगे आ जी। ਤੁਹਾਡੇ ਹਿਸਾਬ ਦੇ ਨਾਲ ਮੈਕਸਿਮਮ ਆਪਾਂ ਕਿੰਨੀ ਲੈਣੀ ਚਾਹੀਦੀ ਹੈ ਤੇ ਵੈਸੇ ਜਿਹੜੀ ਮੈਕਸਿਮਮ ਆਪਾਂ ਕਿੰਨੀ ਲੈ ਸਕਦੇ ਹਾਂ, ਮੇਰਾ ਦੋ ਕੁਐਸਚਨ ਨੇ। ਹਾਂਜੀ, ਸੋ ਪਹਿਲਾ ਕੁਐਸਚਨ ਜਿਹੜਾ ਆ ਭਾਜੀ ਇਜ਼ ਅ ਗ੍ਰੇਟ ਕੁਐਸਚਨ, ਕਰਕੇ ਜਿੱਦਾਂ ਹੁਣ ਗਵਰਨਮੈਂਟ ਨੇ ਜਿਹੜੀ ਆ ਉਹ ਮੈਂਡੇਟਰੀ ਆਪਾਂ ਮੈਂਸ਼ਨ ਕੀਤਾ ਵੀ 1,00,000 ਦੀ ਇੰਸ਼ੋਰੈਂਸ ਰੱਖੀ ਆ, ਉਸ ਤੋਂ ਥੱਲੇ ਨਹੀਂ ਲੈ ਸਕਦੇ ਹੈਗੇ। ਦੂਸਰਾ ਆ ਵੀ ਉਹਨਾਂ ਦੀ ਸ਼ਰਤ ਜਿਹੜੀ ਆ ਵੀ 1,00,000 ਆਪਣੇ 2 ਸਾਲ ਉਹ ਰਹਿ ਸਕਦੇ ਜਦੋਂ ਆਉਂਦੇ ਆ ਇੱਥੇ, ਅਤੇ कनेडियन कंपनी होनी चाहिए है, राइट। हुण जिहड़ी कवरेज आ आपां एक्चुअली जिद्दां फैमिली नूं थोड़ा ज़्यादा पता हुंदा है वी उहनां दी पेरेंट्स की जां नाना नानी की जां दादा दादी की, जिद्दां तुसीं एज मैनशन की आ भी सियाणे आ थोड़े, सो जिहड़े चांसिज़ आ सिकनस दे उह ज़्यादा चांसिज़ हैगे आ, जां डिगण दे इंजरी होण दे ज़्यादा चांसिज़ आ। सो आपां नूं की चाहीदा वी कंपनी डिपेंड करदा किहड़ी कंपनी दे नाल आपां जा रहे हां, सो सम कंपनियां जिहड़ियां 1,00,000 तों लै के इंश्योरेंस 3,00,000 तक उह कवरेज आपां नूं प्रोवाइड करदियां, राइट। सो दूसरा आपां नूं देखना पैणा आ वी जिहड़ी उहनां दी हैल्थ आ पेरेंट्स की ਉਹ ਕਿਵੇਂ ਆ, ਰਾਈਟ। ਕਈ ਵਾਰੀ ਪੇਰੈਂਟਸ ਵਜੀ ਆ ਵੀ ਉਹ ਆਪਾਂ ਨੂੰ ਨਾ ਫੁੱਲੀ ਡਿਸਕਲੋਜ਼ ਨਹੀਂ ਕਰਦੇ ਹੈਗੇ, ਕਰਕੇ ਆਪਾਂ ਇੱਥੇ ਰਹਿੰਦੇ ਹੁੰਦੇ ਹਾਂ ਕਾਫੀ ਦੇਰ ਦੇ ਆਪਾਂ ਇੱਥੇ ਆਏ ਹਾਂ, ਅਤੇ ਉਹ ਕਈ ਵਾਰੀ ਪੇਰੈਂਟਸ ਆਪਾਂ ਨੂੰ ਦੱਸਦੇ ਵੀ ਨਹੀਂ ਹੈਗੇ, ਕਹਿੰਦੇ ਕੋਈ ਨਹੀਂ ਫਿਕਰ ਕਰਨਗੇ ਬੱਚੇ, ਰਾਈਟ। ਸੋ ਪਰ ਤੁਸੀਂ ਉਹਨਾਂ ਤੋਂ ਜ਼ਰੂਰ ਸਾਰੀ ਜਾਣਕਾਰੀ ਉਹਨਾਂ ਦੀ ਸਿਹਤ ਬਾਰੇ, ਕੋਈ ਵੀ ਉਹ ਗੋਲੀ ਲੈ ਰਹੇ ਆ ਜਾਂ ਉਹਨਾਂ ਦੀ ਕੋਈ ਸਰਜਰੀ ਹੋਈ ਆ ਇਨ ਦਾ ਪਾਸਟ, ਜਾਂ ਕੋਈ ਉਹਨਾਂ ਦੀ ਮੈਡੀਸਨ ਦੇ ਵਿੱਚ ਕੋਈ ਚੇਂਜ ਹੋਈ ਆ ਜਾਂ ਕੋਈ ਉਹਨਾਂ ਨੂੰ ਸਿਮਟਮ ਹੀ ਆ ਰਹੇ ਆ, ਉਹਨਾਂ ਨੂੰ ਜ਼ਰੂਰ ਇਹ ਤਕੀਦ ਨਾਲ ਪੁੱਛੋ ਵੀ ਭਾਈ ਸਾਨੂੰ ਜ਼ਰੂਰ ਦੱਸੋ ਵੀ ਤੁਹਾਡੀ ਸਿਹਤ ਕਿਵੇਂ ਆ, ਰਾਈਟ। ਕਰਕੇ ਜਿੱਦਾਂ ਡਾਇਬਿਟੀ ਵਾਲੇ ਜਾਂ ਬਲੱਡ ਪ੍ਰੈਸ਼ਰ ਆ, ਕਈ ਵਾਰੀ ਆਪਣੇ ਜਿਹੜੇ ਬਜ਼ੁਰਗ ਆ ਨਾ ਬਾਹਲੀ ਸੀਰੀਅਸਲੀ ਨਹੀਂ ਲੈਂਦੇ ਹੈਗੇ, ਕਰਕੇ ਉਹ ਸੋਚ ਲੈਂਦੇ ਵੀ ਹਰ ਇੱਕ ਨੂੰ ਇਹ ਬਿਮਾਰੀ ਹੈਗੀ ਆ, ਸੋ ਇਹਦੇ ਕਰਕੇ ਵੀ ਅਸੀਂ ਇਹਨੂੰ ਬਾਹਲਾ ਸੀਰੀਅਸ ਨਹੀਂ ਲੈਂਦੇ ਹੈਗੇ। ਇਟਸ ਲਾਈਕ ਅ ਕਾਮਨ ਕੋਲਡ, ਰਾਈਟ। ਜੇ ਆਪਾਂ ਨੂੰ ਫਲੂ ਹੁੰਦਾ ਆ, ਬਹੁਤ ਪੀਪਲਾਂ ਨੂੰ ਫਲੂ ਹੋ ਜਾਂਦਾ ਵਿੰਟਰ ਦੇ ਵਿੱਚ ਆਣ ਕੇ, ਦੱਸ ਹਾਓ ਦੇ ਥਿੰਕ
पर आपां नूं चाहिए है भी आपां उन्हां तों जरूर ये जिहड़ी जानकारी उन्हां दी सेहत बारे जरूर लै के रखो राइट जी या सो एक तां सीगा जदों आपां गल करदे सी कि मिनिमम जिहड़ी मैंडेटरी आपां नूं गवर्नमेंट वल्लों हैगी कि 100,000 दी आपां ने लैणी लैणी है हाँ जी ਤੁਸੀਂ ਕੋਈ ਇਸ ਤਰ੍ਹਾਂ ਤੁਹਾਡੇ ਕੋਲੇ ਕੇਸ ਸਟੱਡੀ ਹੈਗੀ ਹੈ ਕਿ ਜਿਹੜਾ 100,000 ਆ ਉਹ ਇਨਫ ਨਾ ਹੋਵੇ ਜਦੋਂ ਪ੍ਰੋਬਲਮ ਆਈ ਹੈ ਹਾਂਜੀ ਆਪਾਂ ਜੀ ਮੇਰੇ ਐਕਚੁਅਲੀ ਦੋ ਕਲੇਮ ਆਏ ਆ ਇੱਦਾਂ ਅਤੇ ਇੱਕ ਕਲੇਮ ਜਿਹੜਾ ਸੀਗਾ ਵੀ ਜਿੱਦਾਂ ਮੈਂ ਥੋੜ੍ਹਾ ਜਿਹਾ ਜਦੋਂ ਵੀ ਸੁਪਰਵੀਜ਼ਰ ਭਾਅ ਜੀ ਕਰਦੀ ਹਾਂ ਮੈਂ ਹਮੇਸ਼ਾ ਹੀ ਉਹਨਾਂ ਦੇ ਨਾਲ ਅਬਾਊਟ 45 ਮਿੰਟ ਸਪੈਂਡ ਕਰਦੀ ਹਾਂ ਰਾਈਟ ਪੋਲਸੀ ਇਸ਼ੂ ਕਰਨ ਤੋਂ ਪਹਿਲਾਂ ਸੋ ਉਹਨਾਂ ਨੂੰ ਸਾਰੇ ਕੁਐਸਚਨ ਪੁੱਛੇ ਜਾਂਦੇ ਆ ਕਰਕੇ ਆਪਣੇ ਕੋਲ ਨਾ ਜਦੋਂ ਪ੍ਰੋਬਲਮ ਆਉਣ ਤੋਂ ਪਹਿਲਾਂ ਆਪਣੇ ਕੋਲ ਇਲਾਜ ਹੈਗਾ ਆ ਉਸ ਚੀਜ਼ ਦਾ ਕਰਕੇ ਆਪਾਂ ਉਹਨਾਂ ਦੇ ਜਦੋਂ ਆਪਾਂ ਪਲਾਨ ਤਿਆਰ ਕਰਨਾ ਆ ਉਹਨਾਂ ਦੇ ਕੁਐਸਚਨਾਂ ਦੇ ਜੋ ਆਨਸਰ ਕਰ ਰਹੇ ਆ ਉਹਨਾਂ ਦੇ ਮੁਤਾਬਕ ਆਪਾਂ ਉਹ ਪਲਾਨ ਨੂੰ ਤਿਆਰ ਕਰਨਾ ਹੈ ਦੂਸਰਾ ਜਿੱਦਾਂ ਹੁਣ ਆਪਾਂ ਕਵਰੇਜ ਦਾ ਮੈਂਸ਼ਨ ਕੀਤਾ ਸਮ ਕੰਪਨੀਆਂ ਜਿਹੜੀਆਂ ਆ ਉਹ 1.5 ਲੱਖ ਤੱਕ ਜਾਂਦੀਆਂ ਸਮ ਕੰਪਨੀਆਂ 3 ਲੱਖ ਤੱਕ ਵੀ ਜਾਂਦੀਆਂ ਸੋ ਹੁਣ ਆਪਾਂ ਜਦੋਂ ਕਲਾਇੰਟ ਦੀ ਨਾ ਸਿਹਤ ਵੱਲੋਂ ਦੇਖਦੇ ਹਾਂ ਆਪਾਂ ਕਹਿੰਦੇ ਵੀ ਓਕੇ ਉਹ 70 ਸਾਲ ਤੋਂ ਉੱਪਰ ਆ ਉਹਨਾਂ ਦੀ ਆਲਰੇਡੀ ਬਾਈਪਾਸ ਸਰਜਰੀ ਹੋਈ ਹੋ ਆ ਰਾਈਟ ਮੇ ਬੀ ਇਟ ਹੈਪਨ 10 ਈਅਰਸ ਅਗੋ ਪਰ ਹੋਈ ਹੋਈ ਆ ਰਾਈਟ ਉਹਨਾਂ ਦੀ ਜਿਹੜੀ ਹੈਲਥ ਆ ਹਿਸਟਰੀ ਜਿਹੜੀ ਆ ਉਹ ਥੋੜ੍ਹੀ ਵੀਕਨੈਸ ਕਹਿ ਲਓ ਰਾਈਟ ਵੀ ਉਹਨਾਂ ਨੂੰ ਪਹਿਲਾਂ ਹੀ ਇਸ਼ੂ ਆਏ ਹੋ ਆ ਸੋ ਜਦੋਂ ਹੁਣ ਮੈਂ ਇਹ ਚੀਜ਼ ਦੇਖਣੀ ਆ ਤਾਂ ਮੈਂ ਕਹਿਣਾ ਵੀ ਹਾਂ ਜਿਹੜੀ ਕੰਪਨੀ ਆਪਾਂ ਨੂੰ 3 ਲੱਖ ਤੱਕ ਪੇ ਦੂਜਾ ਕਵਰੇਜ ਕਰ ਰਹੀ ਆ ਆਪਾਂ ਉਹਨਾਂ ਦੇ ਕੋਲ ਜਾਣਾ ਆ ਰਾਈਟ ਦੂਸਰਾ ਆ ਵੀ ਜੇ ਉਹ ਜਦੋਂ ਇੱਥੇ ਆ ਰਹੇ ਆ ਵੀ ਮੰਨ ਲਓ ਵੀ ਆਪਾਂ ਕਹਿੰਦੇ ਹਾਂ ਵੀ ਉਹਨਾਂ ਦਾ ਲਾਈਫ ਸਟਾਈਲ ਕਿੱਦਾਂ ਦਾ ਹੋਣਾ ਵੀ ਬਾਹਲੇ ਫਿਰਨ ਤੁਰਨ ਵਾਲੇ ਆ ਅਤੇ ਆਪਾਂ ਕਹਿੰਦੇ ਹਾਂ ਵੀ ਉਹਨਾਂ ਦੀ ਜਿਹੜੀ ਐਕਸੀਡੈਂਟਲ ਜਿਹੜੀ ਆਪਾਂ AD&D ਕਹਿ ਦਿੰਦੇ ਹਾਂ ਵੀ ਕੋਈ ਆਪਣੇ ਕਾਰ ਐਕਸੀਡੈਂਟ ਜਾਂ ਉਹ ਟਰੈਵਲ ਕਰ ਰਹੇ ਸੀ ਬੱਸ ਦੇ ਵਿੱਚ ਇੱਦਾਂ ਕੋਈ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਆ ਉਹ ਵੀ ਕਵਰੇਜ ਜ਼ਰੂਰ ਕਵਰ ਹੋਣੀ ਚਾਹੀਦੀ ਆ ਕਈ ਵਾਰੀ ਭਾਅ ਜੀ ਮੇਰੇ ਦੇਖਣ ਵਿੱਚ ਇੱਦਾਂ ਵੀ ਆਇਆ ਵੀ ਆਪਾਂ ਕਈ ਵਾਰੀ ਔਨਲਾਈਨ 'ਤੇ ਪ੍ਰੋਡਕਟ ਇਹ ਬਾਈ ਕਰ ਲੈਂਦੇ ਹਾਂ ਰਾਈਟ ਜਾਂ ਆਪਾਂ ਜਿਹੜੇ ਬ੍ਰੋਕਰ ਆ ਕਈ ਵਾਰੀ ਆਪਾਂ ਨੂੰ $50 ਸਸਤੀ ਦੇ ਦਿੰਦੇ ਆ ਅਤੇ ਆਪਾਂ ਉਹਨਾਂ ਤੋਂ ਵੀ ਬਾਈ ਕਰ ਲੈਂਦੇ ਹਾਂ ਰਾਈਟ ਸੋ ਮੈਂ ਕਿ ਹਮੇਸ਼ਾ ਇਹ ਦੂਜਾ ਕਹਿੰਦੀ ਹਾਂ ਵੀ ਜਿਹੜੇ $50 ਤੁਸੀਂ ਬਚਾਉਣ ਦੀ ਖਾਤਰ ਕਈ ਵਾਰੀ ਆਪਾਂ ਨੂੰ ਕਰਕੇ ਜਿਹੜੀ ਇਹ ਐਮਰਜੈਂਸੀ ਇੰਸ਼ੋਰੈਂਸ ਆ ਭਾਅ ਜੀ ਵੀ ਇਹ ਕਵਰੇਜ ਆਪਾਂ ਮੈਂਸ਼ਨ ਕਰ ਰਹੇ ਹਾਂ ਕਈ ਵਾਰੀ ਖਰਚਾ ਜਿਹੜਾ ਹੋਸਪਿਟਲ ਦਾ ਤੁਸੀਂ ਬਿਲੀਵ ਕਰੋਗੇ ਮੇਰੇ ਦੋ ਕੇਸਿਸ ਆਏ ਆ ਬਾਈਪਾਸ ਦਾ 100,000 ਜਿਹੜਾ 1 ਲੱਖ ਦੀ ਇੰਸ਼ੋਰੈਂਸ ਵੀ ਲਈ ਸੀ ਉਹਨਾਂ ਨੇ ਉਹ ਬਾਈਪਾਸ ਕਰ ਲਈ ਆ ਰਾਈਟ ਹੁਣ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਲਈ ਉਹ ਤਾਂ ਸ਼ਰਤਾਂ 'ਤੇ ਜਿਹੜੀਆਂ ਕੰਪਨੀਆਂ ਦੀਆਂ ਸੀ 1 ਲੱਖ ਉਹਨਾਂ ਨੇ ਇੰਸ਼ੋਰੈਂਸ ਲਈ ਸੀ ਰਾਈਟ ਕਵਰੇਜ ਉਹਦਾ ਹੀ ਉਹਨਾਂ ਨੇ ਪ੍ਰੀਮੀਅਮ ਪੇ ਕੀਤਾ ਸੀ ਹੁਣ ਉਸ ਹਾਲਤ ਵਿੱਚ ਕੋਈ ਵੀ ਬ੍ਰੋਕਰ ਕੁਛ ਨਹੀਂ ਕਰ ਸਕਦਾ ਹੈਗਾ ਕਰਕੇ ਜਿਹੜਾ ਆਪਾਂ ਜਦੋਂ ਇੰਸ਼ੋਰੈਂਸ ਲੈਂਦੇ ਹਾਂ ਇੱਕ ਕਿਸਮ ਦਾ ਕੰਟਰੈਕਟ ਆ ਜੀ ਤੁਹਾਡੇ ਵਿਚਕਾਰ ਅਤੇ ਜਿਹੜਾ ਕਲਾਇੰਟ ਆ ਕੰਪਨੀ ਤਾਂ ਕਲਾਇੰਟ ਦੇ ਵਿਚਕਾਰ ਰਾਈਟ ਹੁਣ ਤੁਸੀਂ ਆਪਣੀਆਂ ਸ਼ਰਤਾਂ ਰੱਖ ਰਹੇ ਹਾਂ ਵੀ ਮੇਰੀ ਇੱਦਾਂ ਦੀ ਸਿਹਤ ਆ ਮੇਰੇ ਪੇਰੈਂਟਸ ਦੀ ਜਾਂ ਗ੍ਰੈਂਡ ਪੇਰੈਂਟਸ ਦੀ ਅਤੇ ਮੈਂ ਇੰਨਾ ਪ੍ਰੀਮੀਅਮ ਦੇਣਾ ਹੈ ਰਾਈਟ ਕੰਪਨੀ ਬਕਾਇਦਾ ਤੌਰ 'ਤੇ ਉਹ ਕਹਿ ਰਹੀ ਵੀ ਓਕੇ ਮੈਂ ਤੁਹਾਨੂੰ ਕਵਰੇਜ 1 ਲੱਖ ਦੀ ਦੇ ਰਹੀ ਹਾਂ ਅਤੇ ਇੱਕ ਜਿਹੜਾ ਆਪਣੇ 1 ਸਾਲ ਨੂੰ ਤੁਹਾਨੂੰ ਕਵਰ ਕਰ ਰਹੇ ਪਰ ਔਨ ਦੀ ਐਮਰਜੈਂਸੀ ਇੰਸ਼ੋਰੈਂਸ ਕੋਈ ਐਮਰਜੈਂਸੀ ਆਊਗੀ ਕੋਈ ਫ੍ਰੈਕਚਰ ਹੋ ਗਿਆ ਡਿੱਗ ਪਏ ਆ ਤੁਸੀਂ ਭਾਵਾਂ ਘਰੇ ਹੀ ਡਿੱਗ ਪਏ ਰਾਈਟ ਜਾਂ ਕੋਈ ਐਕਸੀਡੈਂਟ ਹੋ ਗਿਆ ਜਾਂ ਤੁਹਾਨੂੰ ਉਵੇਂ ਕੋਈ ਸਟ੍ਰੋਕ ਹੋ ਗਿਆ ਜਾਂ ਨਮੋਨੀਆ ਹੋ ਗਿਆ ਕੋਈ ਵੀ ਲੈ ਲਓ ਕੋਈ ਵੀ ਚੀਜ਼ ਜਿਹੜੀ ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀ ਵੀ ਆਪਾਂ ਨੂੰ ਆਉਣ ਵਾਲੀ ਆ ਰਾਈਟ ਉਹ ਚੀਜ਼ ਜਿਹੜੀ ਆ ਇਸ ਪਲਾਨ ਦੇ ਥੱਲੇ ਜ਼ਰੂਰ ਕਵਰ ਕੀਤੀ ਜਾਏਗੀ ਅਤੇ ਦੂਸਰਾ ਕੁਐਸਚਨ ਭਾਅ ਜੀ ਤੁਹਾਡਾ ਇਹ ਵੀ ਸੀਗਾ ਪਹਿਲਾਂ ਪੁੱਛਿਆ ਵੀ ਆਪਣੀ ਹੋਮ ਕੰਟਰੀ ਤੋਂ ਇੰਸ਼ੋਰੈਂਸ ਲੈ ਸਕਦੇ ਆ ਕਿ ਨਹੀਂ ਲੈ ਸਕਦੇ ਹੈਗੇ ਹਾਂਜੀ ਉਹਨਾਂ ਨੇ ਪਹਿਲਾਂ ਤਾਂ ਮੈਂਡੇਟੋਰੀ ਕਰ ਦਿੱਤਾ ਵੀ ਕੈਨੇਡੀਅਨ ਕੰਪਨੀ ਹੋਣੀ ਚਾਹੀਦੀ ਆ ਹੁਣ ਕਾਫੀ ਸਾਰੇ ਆਪਣੇ ਵਿਜ਼ਿਟਰ ਵੀ ਆ ਰਹੇ ਆ ਰਾਈਟ ਸੁਪਰ ਵੀਜ਼ੇ ਥੱਲੇ ਨਹੀਂ ਆ ਰਹੇ ਹੈਗੇ ਹੁਣ ਉਹਨਾਂ ਦੀ ਜਿਹੜੀ ਆ ਉਹਨਾਂ ਦੀਆਂ ਕੋਈ ਸ਼ਰਤਾਂ ਨਹੀਂ ਹੈਗੀਆਂ ਕੰਪਨੀ ਦੀਆਂ ਰਾਈਟ ਅਤੇ ਉਹ ਜਦੋਂ ਇੰਸ਼ੋਰੈਂਸ ਕਈ ਵਾਰੀ ਆਪਣੇ ਹੋਮ ਕੰਟਰੀ ਤੋਂ ਲੈ ਲੈਂਦੇ ਆ ਬਹੁਤ ਝਕਾ ਆ ਭਾਅ ਜੀ ਉੱਧਰਲੇ ਪਾਸੇ ਕਰਕੇ ਉਹ ਥੋੜ੍ਹੀ ਚੀਪ ਇੰਸ਼ੋਰੈਂਸ ਮਿਲਦੀ ਆ ਰਾਈਟ ਸੋ ਉਹ ਪੇਪਰਾਂ 'ਤੇ ਤਾਂ ਇੰਸ਼ੋਰੈਂਸ ਬਹੁਤ ਅੱਛੀ ਲੱਗ ਰਹੀ ਆ ਰਾਈਟ ਪਰ ਜਦੋਂ ਕੋਈ ਆਪਣਾ ਮੇਨ ਸੀਰੀਅਸ ਇਸ਼ੂ ਆ ਜਾਂਦਾ ਆ ਫਿਰ ਜਿਹੜਾ ਆ ਵੀ ਉਹ ਕੰਪਨੀਆਂ ਕੀ ਕਹਿੰਦੀਆਂ ਆ ਇੰਡੀਆ ਵਾਲੀਆਂ ਜਾਂ ਪਾਕਿਸਤਾਨ ਲੈ ਲਓ ਜਾਂ ਕੋਈ ਹੋਰ ਵੀ ਕੰਟਰੀ ਲੈ ਲਓ ਉਹ ਕਹਿੰਦੇ ਆ ਵੀ ਪਹਿਲਾਂ ਤੁਸੀਂ ਫਰੰਟ 'ਤੇ ਜਿਹੜਾ ਖਰਚਾ ਹੋਇਆ ਆ ਤੁਸੀਂ ਆਪ ਖੁਦ ਪੇ ਕਰੋ ਦੈਨ ਜਦੋਂ ਤੁਸੀਂ ਰਿਟਰਨ ਹੋਵੋਗੇ ਹੋਮ ਕੰਟਰੀ ਨੂੰ ਫਿਰ ਅਸੀਂ ਕਵਰ ਕਰ ਲਾਂਗੇ ਰਾਈਟ ਸੋ ਹੁਣ ਇੱਥੇ ਜੇ ਆਪਾਂ ਕੈਨੇਡੀਅਨ ਕੰਪਨੀ ਤੋਂ ਇੰਸ਼ੋਰੈਂਸ ਲਈ ਹੈ ਚਾਹੇ ਤੁਸੀਂ ਸੁਪਰ ਵੀਜ਼ੇ 'ਤੇ ਆਏ ਆ ਜਾਂ ਤੁਸੀਂ ਵਿਜ਼ਿਟਰ ਵੀਜ਼ੇ 'ਤੇ ਆਏ ਆ ਆਪਾਂ ਜਿਹੜੀਆਂ ਇੱਥੇ ਕੈਨੇਡੀਅਨ ਕੰਪਨੀਆਂ ਆ ਉਹਨਾਂ ਦੀ ਜਿਹੜੀ ਰਿਲੇਸ਼ਨਸ਼ਿਪ ਆ ਹੋਸਪਿਟਲ ਦੇ ਨਾਲ ਉਹ ਬਹੁਤ ਅੱਛੀ ਰਿਲੇਸ਼ਨਸ਼ਿਪ ਆ ਦੂਸਰਾ ਤਾਂ ਉਹ ਜਿੱਦਾਂ ਜੇ ਉਹਨਾਂ ਨੇ ਛਾਣਬੀਨ ਕਰਨੀ ਹੋਗੀ
ਤੇ ਉਹ ਇੱਥੇ ਕਰ ਸਕਦੇ ਪਰਸਨ ਇੱਥੇ ਆ ਹਸਪੀਟਲ ਇੱਥੇ ਆ ਰਾਈਟ ਉਹ ਦੇਖ ਸਕਦੇ ਤੇ ਉਹ ਡਾਇਰੈਕਟ ਜਿਹੜੀ ਹੈ ਬਿਲਿੰਗ ਬਹੁਤ ਸਾਰੀਆਂ ਕੰਪਨੀਆਂ ਦੇ ਨਾਲ ਡਾਇਰੈਕਟ ਬਿਲਿੰਗ ਆ ਹਸਪੀਟਲ ਦੀ ਸੋ ਕਰਕੇ ਆਪਣੇ ਹੁਣ ਆਪਾਂ ਸਾਰੇ ਇਮੀਗ੍ਰੈਂਟ ਆ ਵਾ ਜੀ ਡਜ਼ਨਟ ਮੈਟਰ ਆਪਾਂ ਨੂੰ 10 ਸਾਲ ਹੋ ਗਿਆ 15 ਸਾਲ ਹੋ ਗਿਆ ਪਰ ਕਿਸੇ ਦੇ ਅਕਾਊਂਟ ਵਿੱਚ ਵੀ 50,000 ਜਾਂ ਲੱਖ ਕਹਿ ਲਓ ਉਵੇਂ ਨਹੀਂ ਪਿਆ ਹੈਗਾ ਵੀ ਵੇਟ ਕਰ ਰਿਹਾ ਵੀ ਓਕੇ ਆਪਾਂ ਵੀ ਇਹ ਜਿਹੜੀ ਆ ਕੋਈ ਐਮਰਜੈਂਸੀ ਆਊਗੀ ਤਾਂ ਆਪਾਂ ਉਹਦਾ ਪੇ ਕਰ ਦਾਂਗੇ ਵੱਧ ਤੋਂ ਵੱਧ ਆਪਾਂ ਜੇ ਫਾਈਨੈਂਸ਼ੀਅਲ ਪਲੈਨਿੰਗ ਤੇ ਲੈ ਕੇ ਗੱਲ ਚੱਲਦੇ ਆ ਆਪਾਂ ਕਹਿੰਦੇ ਨੇ 3 ਮੰਥ ਦੀ ਐਮਰਜੈਂਸੀ ਫੰਡ ਰੱਖੋ ਰਾਈਟ ਜੀ 3 ਮੰਥਸ ਮੀਨਿੰਗ ਦੈਟ ਜਿਹੜੀਆਂ 3 ਮੰਥ ਦੀਆਂ ਤੁਹਾਡੀਆਂ ਐਕਸਪੈਂਸਿਸ ਆ ਰਾਈਟ ਸੋ ਹੁਣ ਇਸ ਚੀਜ਼ ਨੂੰ ਮਦਰੇ ਨਜ਼ਰ ਰੱਖਦੇ ਹੋਏ ਆਪਾਂ ਹਮੇਸ਼ਾ ਕਹਿੰਦੇ ਆ ਤੁਸੀਂ ਜਿਹੜੀ ਇੰਸ਼ੋਰੈਂਸ ਜਦੋਂ ਕਰਾਉਣੀ ਆ ਉਦੋਂ ਤੁਸੀਂ ਇੰਸ਼ੋਰੈਂਸ ਕੈਨੇਡੀਅਨ ਕੰਪਨੀ ਤੋਂ ਹੀ ਕਰਾਓ ਜਦੋਂ ਤੁਸੀਂ ਕੈਨੇਡਾ ਆ ਰਹੇ ਹੋ ਰਾਈਟ ਸੋ ਇੱਕ ਮੇਰਾ ਛੋਟਾ ਜਿਹਾ ਹੋਰ ਕੁਐਸਚਨ ਹੈ ਕਿ ਜਦੋਂ ਆਪਾਂ ਦੇਖਦੇ ਹਾਂ ਕਿ ਆਪਾਂ ਮਿਨੀਮਮ ਤੇ ਮੈਕਸਿਮਮ ਦੇ ਪ੍ਰੀਮੀਅਮ ਚ ਕਿੰਨਾ ਜ਼ਿਆਦਾ ਫਰਕ ਹੈ ਜਾਂ ਥੋੜਾ ਜਿਹਾ ਫਰਕ ਹੈ ਹਾਂਜੀ ਅਗੇਨ ਇਜ਼ ਅ ਗ੍ਰੇਟ ਕੁਐਸਚਨ ਭਾਜੀ ਬਿਕਾਜ਼ ਸਮ ਟਾਈਮ ਆਪਾਂ ਨੂੰ ਨਾ ਫੋਨ ਆਉਂਦੇ ਆ ਤੇ ਕਹਿੰਦੇ ਆ ਕਿ ਬਲਜੀਤ ਜੀ ਵੀ ਉਹ ਆਪਾਂ ਇਸ ਬ੍ਰੋਕਰ ਨੂੰ ਫੋਨ ਕੀਤਾ ਸੀਗਾ ਉਹ ਤਾਂ ਜਿਹਨੂੰ $200 ਸਸਤੀ ਦੇ ਰਹੇ ਆ ਤੁਹਾਤੋਂ ਇੰਸ਼ੋਰੈਂਸ ਜਾਂ $50 ਹੀ ਸਸਤੀ ਦੇ ਰਹੇ ਆ ਤੋ ਮੈਂ ਹਮੇਸ਼ਾ ਕਹਿੰਦੀ ਹਾਂ ਓਕੇ ਕਿਉਂਕਿ ਜਿਹੜਾ ਆਪਣਾ ਪ੍ਰੀਮੀਅਮ ਹੈ ਭਾਜੀ ਉਹ ਇੱਕ ਚੀਜ਼ 'ਤੇ ਬੇਸ ਨਹੀਂ ਕਰਦਾ ਹੈਗਾ ਰਾਈਟ ਆਪਾਂ ਇੱਕ ਤਾਂ ਵੀ ਕਿਹੜਾ ਟਾਈਪ ਪਲਾਨ ਤੁਸੀਂ ਲੈ ਰਹੇ ਆ ਕਿਹੜੀ ਕੰਪਨੀ ਦੇ ਨਾਲ ਤੁਸੀਂ ਜਾ ਰਹੇ ਆ ਤੁਹਾਡੀ ਜਿਹੜੀ ਪੇਰੈਂਟਸ ਦੀ ਉਹਨਾਂ ਦੀ ਏਜ ਕਿੰਨੀ ਆ ਉਹਨਾਂ ਦੀ ਕੋਈ ਪ੍ਰੀ ਕੰਡੀਸ਼ਨ ਤਾਂ ਨਹੀਂ ਹੈਗੀ ਰਾਈਟ ਦੂਸਰਾ ਆਪਾਂ ਕਵਰੇਜ ਕਿੰਨੀ ਲੈ ਰਹੇ ਹਾਂ ਤੀਸਰਾ ਆਪਾਂ ਵੀ ਹਾਂ ਜਦੋਂ ਉੱਥੋਂ ਆ ਰਹੇ ਆ ਉਹ ਆਪਾਂ ਇੰਸ਼ੋਰੈਂਸ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਸ਼ੁਰੂ ਕਰਾਈ ਆ ਕਿ ਆਪਾਂ ਇੱਥੇ ਪਹੁੰਚਿਆਂ ਦੇ ਇੰਸ਼ੋਰੈਂਸ ਕਰਾ ਰਹੇ ਹਾਂ ਸੋ ਬਹੁਤ ਸਾਰੇ ਫੈਕਟਰ ਆ ਜਿਹੜੇ ਪ੍ਰੀਮੀਅਮ 'ਤੇ ਅਫੈਕਟ ਕਰਦੇ ਆ ਬਟ ਮੇਨ ਫੈਕਟਰ ਜਿਹੜਾ ਆ ਇਜ਼ ਦੀ ਏਜ ਐਂਡ ਦ ਹੈਲਥ ਜਦੋਂ ਉਹਨਾਂ ਦਾ ਕੁਐਸ਼ਨਨੇਅਰ ਤੁਸੀਂ ਕੰਪਨੀ ਦਾ ਫੁਲਫਿਲ ਕਰ ਦਿੰਦੇ ਆ ਉਹਨਾਂ ਦੀਆਂ ਥੋੜੇ ਕੁਐਸ਼ਨ ਹੁੰਦੇ ਆ ਜਾਂ ਕੰਡੀਸ਼ਨ ਕਹਿ ਲਓ ਆਪਾਂ ਇੰਸ਼ੋਰੈਂਸ ਤੋਂ ਲੈਣ ਤੋਂ ਪਹਿਲਾਂ ਉਹ ਆਪਾਂ ਯੈਸ ਨੋ ਜਿੱਦਾਂ ਵੀ ਆਪਾਂ ਭਰਦੇ ਹਾਂ ਉਹਦੇ ਮੁਤਾਬਕ ਉਹਨਾਂ ਨੇ ਆਪਾਂ ਨੂੰ ਪਲਾਨ ਦੇਣਾ ਕਰਕੇ ਜਦੋਂ ਆਪਾਂ ਆਨਸਰ ਕਰ ਰਹੇ ਹਾਂ ਵੀ ਭਾਜੀ ਇਹਨਾਂ ਨੂੰ ਆਹ ਹੈਲਥ ਇਸ਼ੂ ਆ ਜਦੋਂ ਕੰਪਨੀ ਨੇ ਉਹਨਾਂ ਦੀ ਅੰਡਰਰਾਈਟਿੰਗ ਵਿੱਚ ਉਹ ਦੇਖਦੇ ਆ ਵੀ ਓਕੇ ਇਸ ਪਰਸਨ ਇਜ਼ ਵੈਰੀ ਰਿਸਕੀ ਰਾਈਟ ਇਹਨਾਂ ਦੀ ਹੈਲਥ ਵਾਲੀ ਗੁੱਡ ਨਹੀਂ ਹੈਗੀ ਕਲੇਮ ਆਇਆ ਹੀ ਲਓ ਇਤੋਂ ਰਾਈਟ ਸੋ ਉਹ ਫਿਰ ਜਿਹੜਾ ਆਪਣਾ ਪ੍ਰੀਮੀਅਮ ਆ ਉਹ ਉਸ ਹਿਸਾਬ ਨਾਲ ਆਪਾਂ ਨੂੰ ਪ੍ਰੀਮੀਅਮ ਦਿੰਦੇ ਆ ਜੀ ਰਾਈਟ ਸੋ ਤਾਂ ਮੈਂ ਕਹਿ ਦਿੰਦੀ ਵੀ ਜਦੋਂ ਮੈਂ 45 ਮਿੰਟ ਸਪੈਂਡ ਕਰਦੀ ਹਾਂ ਉਹਨਾਂ ਦੇ ਨਾਲ ਸੋ ਮੈਂ ਟਰਾਈ ਕਰਦੀ ਹਾਂ ਵੀ ਜਿੰਨੀ ਜ਼ਿਆਦਾ ਇਨਫੋਰਮੇਸ਼ਨ ਲੈ ਸਕਾਂ ਮੈਂ ਉਸ ਮੁਤਾਬਕ ਉਹਨਾਂ ਦਾ ਜਿਹੜਾ ਪਲਾਨ ਉਹ ਤਿਆਰ ਕਰ ਦੇਵਾਂ ਕਰਕੇ ਭੜਕ ਨੂੰ ਭਾਜੀ ਜਦੋਂ ਉਹ ਹੋਸਪਿਟਲ ਚਲੇ ਗਏ ਆ ਜਾਂ ਕੋਈ ਉਹਨਾਂ ਨੂੰ ਇਸ਼ੂ ਆ ਗਿਆ ਰਾਈਟ ਫਿਰ ਉਸ ਟਾਈਮ 'ਤੇ ਐਕਚੁਲੀ ਜਦੋਂ ਤੁਸੀਂ ਗੁੱਡ ਬ੍ਰੋਕਰ ਦੇ ਨਾਲ ਡੀਲ ਕਰ ਰਹੇ ਹੁੰਦੇ ਆ ਉਦੋਂ ਰੀਅਲਾਈਜ਼ ਹੁੰਦਾ ਵੀ ਉਹ ਜਿਹੜੇ ਮੈਂ $50 ਬਚਾਏ ਆ ਜਾਂ ਮੈਂ ਐਕਸਟਰਾ ਪੇ ਕੀਤੇ ਆ ਇਟ ਵਾਸ ਵਰਥ ਇਟ ਜੀ ਸੋ ਬਜੀ ਜੀ ਜਿਹੜਾ ਰਿਕੁਆਇਰਮੈਂਟ ਕੀ ਆ ਜਦੋਂ ਸੁਪਰ ਵੀਜ਼ਾ ਮਿਲਦਾ ਉਦੋਂ ਇੰਸ਼ੋਰੈਂਸ ਹੋਣੀ ਚਾਹੀਦੀ ਆਪਣੇ ਕੋਲ ਜਾਂ ਵੀਜ਼ਾ ਮਿਲਣ ਤੋਂ ਬਾਅਦ ਇੰਸ਼ੋਰੈਂਸ ਕਰਾਉਣੀ ਆ ਤਾਂ ਹਾਂਜੀ ਅਗੇਨ ਇਜ਼ ਅ ਗ੍ਰੇਟ ਕੁਐਸਚਨ ਰਾਈਟ ਸੋ ਭਾਜੀ ਉਹਨਾਂ ਨੇ ਜਦੋਂ ਆਪਾਂ ਪੇਪਰ ਸਬਮਿਟ ਕਰਨੇ ਆ ਕੋਈ ਵੀ ਕੰਟਰੀ ਦੀ ਇਮੀਗ੍ਰੇਸ਼ਨ ਲੈ ਲਓ ਰਾਈਟ ਆਪਾਂ ਨੂੰ ਜਦੋਂ ਆਪਾਂ ਅਪਲਾਈ ਕਰ ਰਹੇ ਹਾਂ ਜਿਹੜੀ ਐਪਲੀਕੇਸ਼ਨ ਆਪਾਂ ਲਾ ਰਹੇ ਹਾਂ ਉਹਦੇ ਨਾਲ ਆਪਾਂ ਨੂੰ ਸੁਪਰ ਵੀਜ਼ੇ ਦੀ ਜਿਹੜੀ ਐਪਲੀਕੇਸ਼ਨ ਆ ਇੰਸ਼ੋਰੈਂਸ ਪਲਾਨ ਆ ਐਮਰਜੈਂਸੀ ਉਹ ਨਾਲ ਭੇਜਣੀ ਪੈਣੀ ਆ ਉਹਨਾਂ ਨੂੰ ਰਾਈਟ ਸੋ ਮੰਨ ਲਓ ਵੀ ਉਹਨਾਂ ਨੇ ਸਾਰੇ ਪੇਪਰ ਜਿਹੜੇ ਸਬਮਿਟ ਕਰ ਦਿੱਤੇ ਆ ਪਾਲਿਸੀ ਦੀ ਕਨਫਰਮੇਸ਼ਨ ਵੀ ਆਪਾਂ ਭੇਜ ਦਿੱਤੀ ਆ ਉਹਨਾਂ ਨੂੰ ਉਹ ਸਾਰਾ ਕੁਝ ਲੈ ਕੇ ਜਦੋਂ ਵੀਜ਼ਾ ਅਫਸਰ ਦੇ ਕੋਲ ਗਏ ਫਰ ਸਮ ਰੀਜ਼ਨ ਉਹਨਾਂ ਨੇ ਡਿਨਾਈ ਕਰ ਦਿੱਤਾ ਰਾਈਟ ਹੁਣ ਉਹਨਾਂ ਨੇ ਤਾਂ ਆਪਣਾ ਜਿਹੜਾ ਪ੍ਰੀਮੀਅਮ ਹੈ ਕਰਕੇ ਜਿੱਦਾਂ ਆਪਾਂ ਮੈਂਸ਼ਨ ਕੀਤਾ ਹੈ ਵੀ ਸਾਲ ਦੀ ਇੰਸ਼ੋਰੈਂਸ ਲੈਣੀ ਪੈਂਦੀ ਹੈ ਰਾਈਟ ਉਹਨਾਂ ਨੂੰ ਸੋ ਹੁਣ ਉਹਨਾਂ ਨੇ ਪੈਸੇ ਫਰੰਟ 'ਤੇ ਪੇ ਕਰ ਦਿੱਤੇ ਆ ਰਾਈਟ ਉੱਧਰ ਉਹਨਾਂ ਦਾ ਵੀਜ਼ਾ ਜਿਹੜਾ ਡਿਨਾਈਡ ਹੋ ਗਿਆ ਆ ਆਪਾਂ ਨੂੰ ਸਿਰਫ ਇੰਨਾ ਹੀ ਚਾਹੀਦਾ ਵੀ ਉਹ ਬ੍ਰੋਕਰ ਆਪਣੇ ਨੂੰ ਕਿਸੇ ਨਾਲ ਵੀ ਉਹ ਡੀਲ ਕਰ ਰਹੇ ਆ ਜਿਹੜਾ ਉਹਨਾਂ ਨੂੰ ਰਿਜੈਕਸ਼ਨ ਲੈਟਰ ਆਈ ਆ ਦਿੱਲੀ ਵੱਲੋਂ ਕਹਿ ਲਓ ਚੰਡੀਗੜ੍ਹ ਵੱਲੋਂ ਜਾਂ ਪਾਕਿਸਤਾਨ ਤੋਂ ਆ ਜਾਂ ਕਿਤੋਂ ਕਿਸੇ ਵੀ ਹੋਮ ਕੰਟਰੀ ਤੋਂ ਆਈ ਆ ਇਮੀਗ੍ਰੇਸ਼ਨ ਦੇ ਆਫਿਸ 'ਚੋਂ ਉਹ ਜਿਹੜੀ ਆ ਆਪਾਂ ਨੂੰ ਰਿਜੈਕਸ਼ਨ ਲੈਟਰ ਜਿਹੜੀ ਆ ਉਹ ਆਪਣੇ ਬ੍ਰੋਕਰ ਨੂੰ ਸੈਂਡ ਕਰ ਦਿਓ ਜਿੰਨੀ ਆਪਾਂ ਪੈਸਾ ਦਿੱਤਾ ਆ ਉਹ ਆਪਣਾ ਪੈਸਾ ਵਾਪਸ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਵੀ ਐਡ ਕਰਨਾ ਚਾਹੁੰਦੀ ਹਾਂ ਭਾਜੀ ਵੀ ਜਿੱਦਾਂ ਹੁਣ ਆਪਾਂ ਮੈਂਸ਼ਨ ਕੀਤਾ ਵੀ ਸਾਲ ਦੀ ਇੰਸ਼ੋਰੈਂਸ ਆ ਰਾਈਟ ਕਈ ਪੇਰੈਂਟਸ ਆ ਜਿਹੜੇ ਮੇ ਬੀ ਉੱਧਰ ਬੈਕ ਹੋਮ ਜੋਬ ਕਰਦੇ ਆ ਰਾਈਟ ਜਾਂ ਉਹਨਾਂ ਦਾ ਕੋਈ ਹੋਰ ਫੈਮਿਲੀ ਇਸ਼ੂ ਆ ਗਿਆ ਆ ਵੀ ਉਹਨਾਂ ਨੇ ਪਲੈਨਿੰਗ ਉਹਨਾਂ ਦੀ ਸਿਰਫ 3 ਮਹੀਨੇ ਆਉਣ ਦੀ ਆ ਰਾਈਟ ਅਤੇ ਆ ਹੁਣ ਇੰਸ਼ੋਰੈਂਸ ਉਹ ਕਈ ਵਾਰੀ ਪੁੱਛਦੇ ਆ ਵੀ ਸਾਲ ਦੀ ਸਾਨੂੰ ਪੇ ਕਰਨੀ ਪੈਂਦੀ ਆ ਉਹਦੇ ਵਿੱਚ ਆਪਾਂ ਭਾਜੀ ਵੀ ਇੱਦਾਂ ਕਰ ਸਕਦੇ ਹਾਂ ਵੀ ਹਾਂਜੀ ਉਹ 3 ਮਹੀਨੇ ਰਹਿ ਕੇ ਗਏ ਆ ਸੋ ਵੀ ਆਰ ਸੇਇੰਗ ਓਕੇ ਜਸਟ ਸਾਨੂੰ ਪ੍ਰੂਫ ਦੇ ਦਿਓ ਆਪਣੇ ਬ੍ਰੋਕਰ ਨੂੰ ਉਹਨਾਂ ਦਾ ਬੋਰਡਿੰਗ ਪਾਸ ਭੇਜ ਦਿਓ ਅਤੇ ਜਿਹੜੇ ਆਪਾਂ 12 ਮਹੀਨਿਆਂ ਦੇ ਪੈਸੇ ਦਿੱਤੇ ਸੀਗੇ 3 ਮਹੀਨਿਆਂ ਦੇ ਕੱਢ ਕੇ ਜੇ 3 ਮਹੀਨਿਆਂ ਦੀ ਉਹਨਾਂ ਨੇ ਸਟੇ ਕੀਤੀ ਆ 3 ਮਹੀਨਿਆਂ ਦੇ ਆਪਾਂ ਉਹਨਾਂ ਪੈਸੇ ਕੱਢ ਕੇ ਉਹ ਕੰਪਨੀ ਨੂੰ ਦੇ ਦਿੱਤੇ ਆਲਰੇਡੀ ਅਤੇ ਜਿਹੜੇ 9 ਮਹੀਨਿਆਂ ਦੇ ਉਹ ਆਪਾਂ ਉਹਨਾਂ ਨੂੰ ਵਾਪਸ ਦਵਾ ਦਿੰਦੇ ਹਾਂ ਰਾਈਟ ਉਹਦੇ ਵਿੱਚ ਕੰਪਨੀ ਇੱਥੇ
कोई पैसा नहीं रख रही। ये भी एक कह लो भी जड़ियाँ कंपनियाँ इतने कनेडियन कंपनियाँ है भाजी दे हैव यू नो द ऑडिटर्स और कह लो भी वह भी बाय लॉ चलते हैं इतने राइट। सो आप जे होम कंट्री तो जाने तो आप रोज़ सुनते हैं बहुत सारे जो कहने भी उन्होंने कंपनी ने पे नहीं किया है इदा नहीं की हैगी राइट। तो पहला फ्रंट तो इतों अपने को हिम्मत नहीं हैगी पे कर अद्धा लख या पचास हज़ार या एक लख या डेढ़ लख राइट। सो हम उ कहने भी वह अपन पे कर देंगे वो अपन कोई लड़ सिरा नहीं फड़ाते हैं राइट। सो मैं हमेशा कहूँगी भी जी जी इफ यू आर बाइंग द कनेडियन लाइक बुलाना चाहते कैनेडा में अपने पेरेंट्स नूं तुसी जरूर कनेडियन कंपनी के नाल ही डील करो ये बहुत ही बेनीफिट हैं। वैसे भी दिन रात का फर्क है जब आप देखिए कि इतने तुम्हें कोई क्लेम की जरूरत है तो उत्थे रात आ एजेंट जोड़ा है बंद होगा जो जी कंपनी जो खुलनी होगी इतने रात होगी। हाँ जी टाइम डिफरेंस टाइम का भी बहुत जो फर्क पै जाता है। सो बलजीत जी ये जो आप गल करते हैं सुपरविजा इंश्योरेंस की कि बीमारियां कवर ने जोड़े जो कोई केस स्टडी थोड़े को कि बीमारियां मैक्सीमम जो लोग ने पेमेंट बुखार हुण आपां नूं दो दिन तो पहला पता नहीं हुंदा भी आपां नूं दो दिन बाद विच बुखार चढ़न वाला है राइट। हुण आपां नूं बुखार चढ़ जांदा है तो आपां जे इस हालत विच आपां डॉक्टर को जाने आपां ओह भी कवर होगा। अगर आपां नूं वाली हालत जिहड़ी आ थोड़ी फीवर दे करके खराब हो गई है नाल नमोनिया भी हो गया आ तो आपां होस्पिटल जाने अपना होस्पिटल का विजिट जिहड़ा आ ओह भी कवर किया जाएगा। सो हुण बुखार तो लैके कह लो भी तुसीं हार्ट अटैक तक तुसीं कवर करदे। मेरा एक क्लेम हो जी आया सीगा वह बेचारे लेडी आए सी अपने तो उन्होंने ना घर ही डिग पे पौड़ी तो उतरते उतरे उन्होंने ना जो गुट आ जिदा भार सारा गुटते पै गया तो फ्रैक्चर हो गया। अच्छा हुण फ्रैक्चर हो गया तो उन्होंने जी कवरेज सी सारी कंपनी ने कवर की राइट। सो इनिशियल वॉज ओनली 3800 पर फिर उन्होंने जिदा सर्जरी करनी पई राइट। सो उन्होंने टोटल कास्ट जी 9800 डॉलर सो 9800 उन्होंने खर्चा आया जिहड़ा कंपनी ने कवर किया राइट। मेरे दो क्लेम भाजी आए थे जिदा कह लो भी डैथ क्लेम राइट। सो हुण उत्थे भी हुण जिदा आप मैनशन किया भी काफ़ी सारे बजुर्ग जिहड़े आ वो अपने बच्चों नूं देखना चाहते हैं जां अपनी बच्चों की ही कहिंदे आ भी आपां कहिंदे भी साडा सारा परिवार इकट्ठा हो जाए इत्थे भावें थोड़ी देर लई इकट्ठा होवे पर इकट्ठा जरूर हो जाए राइट। सो आपां जदों उन्हां नूं इत्थे बुलाने आ भी मान लो भी उन्हां दी डैथ हो जाती आ उस हालत विच भी भाजी जिहड़ी कंपनी आ वो सारा जिहड़ा आ कवरेज आ वो प्रोवाइड करदी आ। सो आपां फ्रैक्चर तो लैके डैथ तक जिहड़ा आ जां बीमारियां कह लो भी फीवर तो लैके हार्ट अटैक तक ये सारियां कवर आ। कोई भी इलनेस या इंजरी जिहड़ी आ मैडिकल एमरजेंसी करके आउंदी आ जिहदे बारे आपां नूं कोई भी पता नहीं सीगा वो सारा कुछ इहदे विच कवर आ। ਸੋਪਤੀ ਜੀ ਇੱਕ ਮੇਰਾ ਹੋਰ ਕੁਐਸਚਨ ਹੈ ਕਿ ਜਿਹੜਾ ਜਦੋਂ ਡੈਥ ਹੋ ਜਾਂਦੀ ਹੈ ਤੁਸੀਂ ਹੁਣ ਜ਼ਿਕਰ ਕੀਤਾ ਕਿ ਮੌਤ ਦਾ ਕੋਈ ਪਤਾ ਨਹੀਂ ਕਦੋਂ ਇਹਨੇ ਹੈਪਨ ਹੋ ਜਾਣਾ ਬਹੁਤ ਸਾਰੇ ਐਕਸੀਡੈਂਟਸ ਹੋਏ ਆ ਡੈਥਸ ਹੋ ਜਾਂਦੀਆਂ ਹਾਂਜੀ। ਸੋ ਉਹਦੇ ਵਿੱਚ ਕੀ ਕੁਛ ਉਸ ਤੋਂ ਬਾਅਦ ਕੀ ਕਿਉਂਕਿ ਜਦੋਂ ਆਪਾਂ ਜਿਉਂਦੇ ਜੀ ਤਾਂ ਆਪਾਂ ਦੇਖਦੇ ਹਾਂ ਕਿ ਚਲੋ ਬਿਮਾਰੀਆਂ ਜਿਹੜੀਆਂ ਆਹ ਬਿਮਾਰੀਆਂ ਹੋਸਪਿਟਲਾਈਜੇਸ਼ਨ ਦਾ ਜਿਹੜਾ ਉਹ ਸਾਰੀ ਕਵਰੇਜ ਹੈਗੀ ਜਿੰਨੇ ਵੀ ਤੁਸੀਂ ਕਰਾਉਣੇ ਹੈਗੀਆਂ ਉਦੋਂ ਤੱਕ। रीजन क्योंकि जो आप इंश्योरेंस कंपनी की शर्त यही सी भी तुसी सानू प्रीमियम दो ते असी थोड़ी कोई भी एमरजेंसी जिहड़ी आ मेडिकल प्लान ओनू कवर करांगे राइट। सो हुण कैश इहदे विच नहीं आंदा हैगा पर अगर डैथ हो जांदी आ
ਹੁਣ ਆਪਣਾ ਨੈਕਸਟ ਮਕਸਦ ਹੁੰਦਾ ਆ ਵੀ ਘਰਦਿਆਂ ਦਾ ਕਈ ਵਾਰੀ ਭਾਅ ਜੀ ਉਹ ਕਹਿ ਦਿੰਦੇ ਆ ਸਾਰਾ ਪਰਿਵਾਰ ਇੱਥੇ ਆ ਸੋ ਅਸੀਂ ਜਿਹੜੀਆਂ ਵੀ ਕਹਿ ਲਓ ਵੀ ਲਾਸਟ ਜਿਹੜੀਆਂ ਰਸਮਾਂ ਜਿਹੜੀਆਂ ਆ ਉਹ ਇੱਥੇ ਕਰਨਾ ਚਾਹੁੰਦੇ ਹਾਂ ਰਾਈਟ ਸੋ ਜਿਹੜਾ ਫਿਨਰਲ ਦਾ ਕਾਸਟ ਆ ਉਹ ਨੈਚੁਰਲੀ ਆਪਾਂ ਇੱਥੇ ਕਰ ਰਹੇ ਹਾਂ ਅਤੇ ਕਾਸਟ ਜਿਹੜੀ ਆ ਘੱਟ ਆ ਥੋੜ੍ਹੀ ਰਾਈਟ ਕਿ ਉਹਦਾ ਜਿਹੜਾ ਕਾਸਟ ਆ ਉਹ ਸਾਰਾ ਕੰਪਨੀ ਕਵਰ ਕਰੂਗੀ ਆਪਣੇ ਸੋ ਅਗੇਨ ਡਿਪੈਂਡ ਕਰਦਾ ਤੁਸੀਂ ਕਿੱਦਾਂ ਦਾ ਪਲੈਨ ਲਿਆ ਕਿਹੜੀ ਕੰਪਨੀ ਦੇ ਨਾਲ ਤੁਸੀਂ ਗਏ ਆ ਕਿਉਂਕਿ ਜਿਹੜੀ ਇਹ ਵੀ ਕਾਸਟ ਆ ਭਾਅ ਜੀ ਉਹ ਵੀ 3000 ਤੋਂ ਲੈ ਕੇ ਕਹਿ ਲਓ ਵੀ 7000 ਜਾਂ 6000 ਜਿਹੜਾ ਆ ਉਹ ਕੰਪਨੀ ਜਿਹੜੀ ਆ ਫਿਨਰਲ ਕਾਸਟ ਇੱਥੇ ਕੈਨੇਡਾ ਵਿੱਚ ਅਗਰ ਤੁਸੀਂ ਕਰ ਰਹੇ ਆ ਉਹ ਕਵਰ ਕਰੇਗੀ ਰਾਈਟ ਅਗਰ ਤੁਸੀਂ ਚਾਹੁੰਦੇ ਆ ਵੀ ਨਹੀਂ ਜਿੱਦਾਂ ਪਰਿਵਾਰ ਜਿਹੜਾ ਆ ਉਹ ਆਪਣਾ ਵੰਡ ਹੋਇਆ ਆ ਅਤੇ ਜਿਹੜੇ ਵੱਡੇ ਬੇਟੇ ਜਾਂ ਕਹਿ ਲਓ ਬੇਟੀ ਉੱਥੇ ਇੰਡੀਆ ਦੇ ਵਿੱਚ ਆ ਰਾਈਟ ਸੋ ਆਪਾਂ ਚਾਹੁੰਦੇ ਹਾਂ ਵੀ ਅਸੀਂ ਨਾਲ ਜਾਵਾਂਗੇ ਪਰ ਅਸੀਂ ਜਿਹੜੇ ਪੇਰੈਂਟਸ ਦੀ ਜਾਂ ਮੰਮ ਦੀ ਜਾਂ ਡੈਡ ਦੀ ਬਾਡੀ ਜਿਹੜੀ ਆ ਉਹ ਆਪਾਂ ਬੈਕ ਹੋਮ ਲੈ ਕੇ ਜਾਣਾ ਚਾਹੁੰਦੇ ਹਾਂ ਰਾਈਟ ਸੋ ਹੁਣ ਉਹਦੇ ਵਿੱਚ ਵੀ ਅਗੇਨ ਕੰਪਨੀਆਂ ਜਿਹੜੀਆਂ ਆ ਡਿਪੈਂਡ ਅਗੇਨ ਆਪਾਂ ਪਲੈਨ ਕਿਹੜਾ ਲਿਆ ਉਹਨਾਂ ਦੀ ਮੈਕਸਿਮਮ ਕਵਰੇਜ ਕਿੰਨੀ ਸੀਗੀ ਪਰ ਕੰਪਨੀਆਂ ਜਿਹੜੀਆਂ ਆ ਕਹਿ ਲਓ ਵੀ 16000 ਤੱਕ ਉਹ ਕਵਰੇਜ ਜਿਹੜੀਆਂ ਕਵਰ ਕਰਦੀਆਂ ਆ ਰਾਈਟ ਸੋ ਬਾਡੀ ਵਾਪਸ ਭੇਜਣ ਵਾਸਤੇ ਸੋ ਕੰਪਨੀਜ਼ ਜਿਹਨੂੰ ਬਾਰੇ ਇਟਸ ਅ ਗ੍ਰੇਟ ਇੰਸ਼ੋਰੈਂਸ ਕਹਿ ਲਓ ਆਪਾਂ ਲੈ ਕੇ ਰੱਖਦੇ ਹਾਂ ਕਰਕੇ ਭਾਅ ਜੀ ਆਪਾਂ ਨੂੰ ਇਹ ਜਿਹੜੀ ਚੀਜ਼ ਆ ਨਾ ਜਿੱਦਾਂ ਆਪਾਂ ਨੂੰ ਪਤਾ ਨਹੀਂ ਹੈਗਾ ਕੱਲ੍ਹ ਨੂੰ ਕੀ ਹੋਣ ਵਾਲਾ ਆ ਅਤੇ ਦੂਸਰਾ ਆ ਵੀ ਆਪਾਂ ਜਦੋਂ ਹੁਣ ਇੱਥੇ ਬੁਲਾ ਰਹੇ ਹਾਂ ਕੰਪਨੀ ਆਪਣੇ ਕੈਨੇਡਾ ਗਵਰਨਮੈਂਟ ਕਹਿ ਰਹੀ ਆ ਅਸੀਂ ਓਕੇ ਤੁਹਾਨੂੰ ਅਸੀਂ ਮੌਕਾ ਦਿੰਦੇ ਹਾਂ ਵੀ ਤੁਸੀਂ ਆਪਣੀ ਫੈਮਿਲੀ ਜਿਹੜੀ ਆ ਉਹ ਯੂਨਾਈਟਿਡ ਕਰ ਲਓ ਪਰ ਅਸੀਂ ਉਹਦੇ ਵਿੱਚ ਜਿਹੜਾ ਵੀ ਇੱਥੇ ਕਰਕੇ ਆਪਾਂ ਜਿਹੜੇ ਪਰਮਾਨੈਂਟ ਰੈਜੀਡੈਂਸ ਕਹਿ ਲਓ ਕੈਨੇਡੀਅਨ ਰੈਜੀਡੈਂਸ ਕਹਿ ਲਓ ਆਪਾਂ ਭਾਅ ਜੀ ਜਿਹੜਾ ਇੱਥੇ ਆਪਣਾ ਹੈਲਥ ਕੇਅਰ ਸਿਸਟਮ ਆ ਆਪਾਂ ਕਹਿ ਦਿੰਦੇ ਹਾਂ ਵੀ ਫਰੀ ਆ ਬਟ ਵੀ ਆਰ ਪੇਇੰਗ ਇਨ ਟੂ ਇਟ ਆਪਾਂ ਪੇ ਕਰ ਰਹੇ ਹਾਂ ਰਾਈਟ ਉਹ ਆਪਾਂ ਨੂੰ ਫਰੀ ਦੇ ਵਿੱਚ ਨਹੀਂ ਮਿਲ ਰਿਹਾ ਹੈਗਾ ਸੋ ਉਹ ਕਹਿ ਰਹੇ ਆ ਵੀ ਹਾਂ ਜਿਹੜੇ ਜੇ ਵਿਜ਼ਿਟਰ ਆਪਾਂ ਉਹਨਾਂ ਨੂੰ ਕਵਰ ਕਰੀਏ ਤਾਂ ਉਹ ਬਹੁਤ ਵਰਡਨ ਸਿਸਟਮ 'ਤੇ ਪੈ ਜੂਗਾ ਸੋ ਇਹਨਾਂ ਨੇ ਗ੍ਰੇਟ ਪਲੈਨ ਤਿਆਰ ਕਰ ਦਿੱਤਾ ਵੀ ਹਾਂਜੀ ਫੈਮਿਲੀਆਂ ਵੀ ਮਿਲਾ ਦਿੰਦੇ ਹਾਂ ਪਰ ਐਟ ਦ ਸੇਮ ਟਾਈਮ ਅਸੀਂ ਜਿਹੜੇ ਆਪਣੇ ਸਿਟੀਜਨ ਇੱਥੇ ਆ ਉਹਨਾਂ ਦੀ ਵੀ ਆਪਣੀ ਲੁੱਕ ਆਫਟਰ ਕਰਨੀ ਆ ਅਸੀਂ ਸਿਸਟਮ ਜਿਹੜਾ ਆ ਉਹਨੂੰ ਉੱਦਾਂ ਚੱਲਦਾ ਰੱਖਣਾ ਚਾਹੁੰਦੇ ਹਾਂ ਰਾਈਟ ਵੀ ਇੱਥੇ ਜੇ ਆਪਾਂ ਕਹਿੰਦੇ ਹਾਂ ਵੀ ਹਾਂ ਸਾਰਿਆਂ ਨੂੰ ਕਵਰ ਕਰਨ ਦੈਨ ਦ ਸਿਸਟਮ ਵਿਲ ਬੀ ਯੂ ਨੋ ਵਿਲ ਬੀ ਬੈਂਕਰਪਟ ਵੈਰੀ ਫਾਸਟ ਜੇ ਕਿਉਂਕਿ ਜਿਹੜਾ ਸੁਪਰ ਵੀਜ਼ਾ ਔਰ ਜੋ ਵਿਜ਼ਟਰ ਜਿਹੜੀ ਹੈਗੀ ਆ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਆ ਲਾਈਕ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਪਰਸੈਂਟੇਜ ਜ਼ਿਆਦਾ ਆ ਔਰ ਜੇ ਉਹਨਾਂ ਨੂੰ ਵੀ ਕਵਰੇਜ ਮਿਲਣ ਲੱਗ ਗਈ ਤਾਂ ਫਿਰ ਜਿਹੜਾ ਹਸਪੀਟਲ ਦੇ ਵਿੱਚ ਆਪਾਂ ਨੂੰ ਪਹਿਲਾਂ ਹੀ 5-5 ਘੰਟੇ ਵੇਟ ਕਰਨੀ ਪੈਂਦੀ ਹੈ ਫਿਰ ਇਹ ਤਾਂ ਇੱਕ ਦਿਨ ਦੀ ਵੇਟ ਹੋ ਜੂਗੀ ਉੱਥੇ ਹਾਂਜੀ ਆ ਸੋ ਇਹ ਚੀਜ਼ਾਂ ਜਿਹੜੀਆਂ ਇਸੇ ਕਰਕੇ ਗਵਰਨਮੈਂਟ ਨੇ ਥੋੜ੍ਹੀਆਂ ਚੇਂਜ ਕੀਤੀਆਂ ਕਿਉਂਕਿ ਜਿਹੜਾ ਸੁਪਰ ਵੀਜ਼ਾ ਹੈਗਾ ਇੱਕ ਫਾਸਟ ਆ ਤੁਸੀਂ ਆਪਦੀ ਫੈਮਿਲੀ ਨੂੰ ਜਲਦੀ ਬੁਲਾ ਸਕਦੇ ਹੋ ਮਿਲ ਸਕਦੇ ਹੋ ਇਕੱਠੇ ਰਹਿ ਸਕਦੇ ਹੋ ਔਰ ਅੱਛਾ ਇਹਦੇ 'ਚ ਬਲਜੀਤ ਜੀ ਹੋਰ ਹੈ 2 ਸਾਲ ਆਪਣੇ ਜਿਹੜੇ ਸੁਪਰ ਵੀਜ਼ੇ 'ਤੇ ਆਉਂਦੇ ਹੈਗੇ ਆ ਗ੍ਰੈਂਡ ਪੇਰੈਂਟਸ ਉਹ ਰਹਿ ਸਕਦੇ ਆ ਪੇਰੈਂਟਸ ਔਰ ਜਾਂ ਗ੍ਰੈਂਡ ਪੇਰੈਂਟਸ ਹਾਂਜੀ ਸੋ ਜੀ ਹੁਣ ਜਿਹੜੀ ਰਿਕੁਆਇਰਮੈਂਟ ਆ ਉਹ ਹੈਗੀ 1 ਸਾਲ ਦੀ ਆਪਾਂ ਨੂੰ ਇੰਸ਼ੋਰੈਂਸ ਲੈਣੀ ਜ਼ਰੂਰੀ ਆ ਹਾਂਜੀ ਲੈਟਸ ਸੀ ਆਪਾਂ ਨੇ 1 ਸਾਲ ਦੀ ਇੰਸ਼ੋਰੈਂਸ ਲੈ ਲਈ ਪਰ ਆਪਣਾ ਮਾਈਂਡ ਚੇਂਜ ਹੋ ਗਿਆ ਕਿ ਨਹੀਂ ਜੀ 6 ਮਹੀਨੇ ਹੋਰ ਰਹਿ ਲੈਣ ਜਾਂ 1 ਸਾਲ ਹੋਰ ਰਹਿ ਲੈਣ ਹਾਂਜੀ ਕਿਉਂਕਿ ਆਏ ਆ ਤਾਂ ਹੁਣ ਚਲੋ ਕੋਈ ਗੱਲ ਨਹੀਂ ਰਹਿ ਲਓ ਜਾਂ ਆਪਣੇ ਕਈ ਵਾਰੀ ਲੋੜਾਂ ਹੁੰਦੀਆਂ ਕਿ ਆਪਾਂ ਰੱਖ ਲੈਂਦੇ ਹਾਂ ਵੀ ਚਲੋ ਜੀ 1 ਸਾਲ ਤੁਸੀਂ ਦਾ ਬੱਚਿਆਂ ਟੇਕ ਕੇਅਰ ਕਰ ਲਓਗੇ ਤੁਸੀਂ ਹਰ ਇੱਕ ਪਰਿਵਾਰ ਦੀ ਆਪਦੀ ਆਪਦੀ ਮਜਬੂਰੀ ਹੁੰਦੀ ਹੈ ਸੋ ਜੇ ਉਹ ਇੰਸ਼ੋਰੈਂਸ 1 ਸਾਲ ਦੀ ਲਈ ਸੀ ਆਪਾਂ ਨੇ ਹੁਣ ਮਾਈਂਡ ਚੇਂਜ ਕਰ ਲਿਆ 1 ਸਾਲ ਹੋਰ ਰਹਿਣਾ ਉਦੋਂ ਕੀ ਹੁੰਦਾ ਜਦੋਂ ਆਪਣਾ ਪਹਿਲਾ ਸਾਲ ਖਤਮ ਹੋ ਜਾਂਦਾ ਤੇ ਸੈਕੰਡ ਇਅਰ ਦੀ ਆਪਾਂ ਕੀ ਉਸੇ ਨੂੰ ਐਕਸਟੈਂਡ ਕਰਾ ਸਕਦੇ ਹਾਂ ਜਾਂ ਆਪਾਂ ਨੂੰ ਨਵੀਂ ਪਾਲਿਸੀ ਲੈਣੀ ਪੈਂਦੀ ਹੈ ਹਾਂਜੀ ਅਗੇਨ ਇਜ਼ ਅ ਗ੍ਰੇਟ ਕੁਐਸਚਨ ਬਜੀ ਸਮ ਟਾਈਮ ਆਪਾਂ ਥਿੰਕ ਕਰਦੇ ਹਾਂ ਵੀ ਓਕੇ ਜਿਹੜੀ ਸਾਲ ਦੀ ਸੀਗੀ ਇੰਸ਼ੋਰੈਂਸ ਉਹ ਤਾਂ ਅਸੀਂ ਲੈ ਲਈ ਆ ਸਾਨੂੰ ਸੁਪਰ ਵੀਜ਼ਾ ਮਿਲ ਵੀ ਗਿਆ ਆ ਜਿਹੜੀ ਸਟੈਂਪ ਲੱਗਣੀ ਸੀ 10 ਸਾਲ ਦੀ ਸਾਡੇ ਪੇਰੈਂਟਸ ਦੇ ਪਾਸਪੋਰਟ 'ਤੇ ਲੱਗ ਵੀ ਗਈ ਆ ਸੋ ਨਾਓ ਵੀ ਆਰ ਫਰੀ ਰਾਈਟ ਬਿਕੋਜ਼ ਹੁਣ ਸਾਨੂੰ ਸੈਕੰਡ ਈਅਰ ਜਦੋਂ ਬਿਗਿਨ ਹੋਇਆ ਵੀ ਸਾਨੂੰ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ ਇਹ ਭੁੱਲਣਾ ਨਹੀਂ ਚਾਹੀਦਾ ਹੈਗਾ ਭਾਅ ਜੀ ਵੀ ਜਦੋਂ ਤੁਸੀਂ ਇਨੀਸ਼ਲ ਆਪਣੇ ਐਪਲੀਕੇਸ਼ਨ ਕੀਤੀ ਸੀਗੀ ਜਿਹੜੀਆਂ ਡਾਕੂਮੈਂਟਸ ਆ ਉਹ ਜਿਹੜੇ ਵੀ ਇੱਥੇ ਬੱਚੇ ਆ ਜਿਨ੍ਹਾਂ ਨੇ ਬੁਲਾਇਆ ਆ ਉਹਨਾਂ ਦੇ ਬਕਾਇਦਾ ਤੌਰ 'ਤੇ ਸਿਗਨੇਚਰ ਹੋਏ ਹੋਏ ਆ ਸਿਗਨੇਚਰ ਕੀ ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਬੁਲਾ ਰਹੇ ਹਾਂ ਸਾਡੀ ਇੰਨੀ ਇਨਕਮ ਆ ਸਾਡਾ ਆਹ ਘਰ ਆ ਇੱਦਾਂ ਇੱਦਾਂ ਆ ਸਾਰਾ ਕੁਛ ਉਹਨਾਂ ਨੇ ਡੀਟੇਲ ਦਿੱਤੀ ਆ ਉਹਨਾਂ ਨੂੰ ਰਾਈਟ ਵੀ ਸਾਡੀ ਜ਼ਿੰਮੇਵਾਰੀ ਆ ਹੁਣ ਇਹਨਾਂ ਨੂੰ ਇੱਥੇ ਸਾਂਭਣ ਵਾਸਤੇ ਰਾਈਟ ਹੁਣ ਅਗਰ ਆਪਾਂ ਇੰਸ਼ੋਰੈਂਸ ਪਹਿਲਾਂ ਤਾਂ ਕੁਐਸਚਨ ਆ ਵੀ ਲੈਣੀ ਚਾਹੀਦੀ ਆ ਹਾਂਜੀ ਭਾਅ ਜੀ 100% ਲੈਣੀ ਚਾਹੀਦੀ ਆ ਅਤੇ ਉਹ ਜਿਹੜੀ ਆਪਾਂ ਇੰਸ਼ੋਰੈਂਸ ਲਈ ਆ ਸਿਰਫ ਤੁਸੀਂ ਆਪਣੇ ਬ੍ਰੋਕਰ ਨੂੰ 7 ਦਿਨ ਪਹਿਲਾਂ ਫੋਨ ਕਰ ਦੇਣਾ ਵੀ ਭਾਈ ਇਹਦੇ ਵਿੱਚ ਗੈਪ ਨਾ ਹੋਵੇ ਅਤੇ ਤੁਸੀਂ ਜਿਹੜੀ ਇੰਸ਼ੋਰੈਂਸ ਆ ਉਹ ਸੈਕੰਡ ਈਅਰ ਜਿਹੜਾ ਆ ਸ਼ੁਰੂ ਕਰ ਦਿਓ ਜੀ ਵੈਨ ਇਜ਼ ਲਾਈਕ ਇਸ
दिन फिनिश होंगी है 12 बजे रात को, तो दूसरी जी इंश्योरेंस है दूसरा साल वह शुरू कर दो राइट, तो जो प्रीमियम है वह पे कर देंगे। आप कई कंपनियां इदा भी है भाजी भी वह पहले इनिशली 2 साल का थानू इंश्योरेंस देंगे राइट। सो हम ये इदा भी बहुत फायदे आ कि करके जो आप इंश्योरेंस राइट वे करा लें विदाउट एनी कह लो बी डिफॉल्ट नहीं हुई हैगी बी पॉलिसी फिनिश नहीं हुई हैगी वेटिंग पीरियड नहीं पैंदा हैगा भाजी करके कि जे आप कहने भी मैं हुण इंश्योरेंस कराई सी तो वह पिछले संडे फिनिश हुई आ तो कोई नहीं मैं एक वीक बाद मैंने जो हम नैक्सट वीकेंड से छुट्टी होगी तो मैं उदन करा लूँगा राइट। जो हम अपने 7 दिन का गैप पै गया वो फिर वेटिंग पीरियड पै जाता रब ना करे उन्होंने 7 दिनों में कोई इशू आ गया हूँ आप पूरे साल की इंश्योरेंस दिती होगा भाजी तो वह 7 दिनों वास्ते आप प्लैन ना थोड़ा खराब ही कर लें राइट। सो ये इंश्योरेंस जी है सैकेंड ईयर थानू जरूर लैनी चाहिए आ। अगर तुसी नहीं लेंदे हैगे थोड़े ही सिग्नेचर उस प्लैन पर हो गवर्नमेंट नू ऑलरेडी पता आ अगर उन्होंने कोई हैल्थ इशू फिर आ जाता है दैन यूर रिस्पोंसिबिलिटी टू कवर दैट। जी पिछले साल आप इंश्योरेंस कराई आ इज डन उसने कुछ नहीं करना है बारे राइट या सो बिल्कुल जी। जेकर कोई भी क्वेश्चन हैगा सो बलजीत जी ने गलबात कर सकते हो इन्हों का फोन नंबर स्क्रीन पर आ रहा 416-871-4848 वट्सअप कॉल कर सकते हो वट्सअप मैसेज छड़ सकते हो जेकर ईमेल करनी है तो इन्हों का लास्ट नेम डिंसा 2015@gmail.com पर तुम ईमेल भी कर सकते हो। सो किसी भी तरह का कोई भी थोड़ा क्वेश्चन हैगा इंश्योरेंस के नाल रिलेटिड RRSP बारे RESP बारे कोई भी सुपरविजर इंश्योरेंस या विजिटर इंश्योरेंस या कोई भी लाइफ इंश्योरेंस क्रिटिकल एलनेस इंश्योरेंस फाइनेंस के रिलेटेड थोड़ा कोई भी सवाल हैगा तो तुम बलजीत ढींसा जी को कॉल करके उन्होंने गलबात कर सकते हो। सो तकरीबन जी अज का अपना जो प्रोग्राम वह समाप्ति वाल है तो तुम कोई सानू जेकर दर्शकों कोई मैसेज देना चाहते हो अखीर जरूर जी थोड़े को 2 मिनट है। हाँ जी थैंक यू भाजी तो मैं पहला तो थैंक यू करना चाहनी हाँ भाजी जो आप टॉपिक लास्ट वीक कवर किया मॉर्गेज इंश्योरेंस मैनू बहुत सारे फोन कॉल आए उन्होंने 5 जने जो क्लाइंट से एक्चुअली उन्होंने हुणे 2 महीने पहला ही कर लिया सगा तो उन्होंने एक्चुअली मैनू अपनी स्टेटमेंट भेजी भी साड़ी जी मॉर्गेज जा रही आ जी बैंक आडे तो मॉर्गेज इंश्योरेंस जी प्रीमियम कलैक्ट कर रहे हैं। सो जो आप कंपेयरसन किया भाजी जिदा आप मैनशन भी किया कई बार अद्धो अद्धी का फर्क आ राइट। सो इन्ने खुश होए भी इन्नी सेविंग उन्होंने हो गई जो पैसा आ बचत हुई आने TFS पा सकते जा अपने बच्चों की RESP पा सकते जो अपनी रिटायरमेंट प्लैन जोड़ा भी पा सकते इदा भी हो गया भाजी भी हाँ वो अपना जोड़ा उन्होंने कैश फ्लो आ मंथली कैश कैश फ्लो भी वह अपन जी उन्हों एक्सपेंस कट के जी उन्होंने इनकम आ रही आ तो उन्होंने कैश फ्लो जोड़ा भी इनक्रीज होया। सो मैं थैंक यू करना चाहनी हाँ तो मैं होर भी किसी क्लाइंट ने किसी ने भी मॉर्गेज इंश्योरेंस बारे जानकारी लैनी हो अपने यूट्यूब चैनल पर भी जा सकते मीडिया अपने महफल मीडिया से अपने फेसबुक महफल मीडिया से भी जा सकते हैं जो सारी अपने जी अपना सैमीनार आप कवर किया सुनना चाहते हैं जो मैं फोन करके अगर उन्होंने कोई स्पैशल क्वेश्चन या यूनीक क्वेश्चन या वो मैं फोन करके भी पूछ सकते हैं। सो अगेन मैं थैंक यू करना चाहनी हाँ सारे का फॉर देयर सपोर्ट एंड ऑलसो जे कोई भी अपने विजिटर आया जो टॉपिक आप अज कवर किया बल्कि आप सुपरवीजे बारे ज़्यादा जानकारी दी है पर जो प्लैन आप कह लो भी एमरजेंसी मैडिकल इंश्योरेंस प्लैन इज द सेम फॉर विजिटर्स टू। सो जो विजिटर आए आ जा अपने जेडे कह लो भी इंटरनेशनल स्टूडेंट्स आ जिन्हें स्टडी फिनिश हो गई आ वह भी मैनू ये बारे जरूर फोन कर अपने जेडे PR पेरेंट्स जेडे परमानेंट रेजिडेंस ते आ रहे आ पहले 90 दिन जेडे कह लो भी कोई भी हैल्थ इशू आता आ डॉक्टर का विजिट या हॉस्पिटल विजिट या उन्होंने प्रिस्क्रिप्शन कोई चीज़ कवर नहीं हैगी 90 डेज़ वास्ते भी मेडिकल इंश्योरेंस लेना चाहते हैं तो मैं फोन कर सकते हैं जिदा मैंशन किया भाजी उन्होंने मेरा नंबर स्क्रीन पर भी आ रहा है 416-871-4848 416-871-4848 कोई भी जानकारी इंश्योरेंस रिलेटिड या हैल्थ एंड डेंटल या तुसी अपनी कोई इन्वेस्टमेंट करनी चाहते हैं तुसी मैनू इस नंबर पर फोन कर सकते हैं।
अगर मैं यूजली आंसर तो हमेशा करती हाँ, अगर मैं आंसर नहीं करती तो अपना वॉइसमेल छड़ सकते हैं जो मैं तुम टैक्स मैसेज भी भेज सकते हैं। सो अगेन थैंक यू वेरी मच सारे क्लाइंट का। सो ये नाल ही भाजी आप हम इजाजत लें अपने श्रोतिया का, अगले हफ्ते थोड़े लिए एक होर सैगमेंट लैके हाजिर होवेंगे, तद तक सानू दिओ जी इजाजत। सो उम्मीद आ सारे तुसीं आपदे घरां दे विच राजी खुश होवोगे ते राजी खुश रहोगे। अगले हफ्ते तक सानू दिओ जी इजाजत। सत श्री अकाल। सत श्री अकाल जी।